पंजाब का किसान एक बार फिर सड़कां ते है। किसानों ने शुक्रवार नूं पंजाब दे जलंधर विच राष्ट्रीय राजमार्ग अते रेलवे ट्रैक नूं जाम कर दिता। इस दौरान किसानों ने मांग की थी कि गन्ने का घट्टो घट समर्थन मुल ऐलाना जाए। दस्सिया गया कि दुआबा किसान संघर्ष कमेटी की काल दे चलदिया किसान जलंधर विखे अज भी धरना दे रहे ने। किसानों का यह धरना 6 घंटे चलेगा। किसानों ने नैशनल हाईवे ही नहीं सगो रेलवे ट्रैक भी ब्लॉक कर दिते ने। इस दे चलदिया करीब 160 ट्रेनों नूं रद्द अते कईयां नूं डाइवर्ट किया गया है। जानकारी के मुताबिक करीब 50 ट्रेनों नूं रद्द कर दिता गया है अते करीब 18 ट्रेनों के रस्ते बदल दिते गए ने। उत्थे आउण जाण वाले राहगीरां नूं बेहद परेशानी का सामना करना पै रहा है। इस कारण दिल्ली अमृतसर राष्ट्रीय राजमार्ग से जलंधर तो अमृतसर लुधियाना ते चंडीगढ़ लई बस सेवावां प्रभावित होईयां ने। अज साडी जिहड़ी है डिप्टी कमिश्नर साहब ते सीपी साहब नाल गलबात हुई है, पर इह गलबात जिहड़ी है कोई अंदोलन दे बारे जिहड़ियां साडियां मंगां नूं जिस मंगां नूं लै के बैठे उहदे संबंध कुछ नहीं। उह तां सिर्फ इह चाहुंदे सी कि किसी तरीके नाल पब्लिक तंग हो रही है ते कोई रस्ता खोला जाए, तो असीं उहनूं जवाब दे दित्ता कि जिन्ना चिर साडा मसला हल नहीं हुंदा साडियां मंगां नहीं मन्नियां जांदियां, उन्ना चिर इह रेलवे ट्रैक मेन हाईवे रोड जरा बंद रहेगा। बस यही जो ट्रैक आना जाने का दोनों साइड से बंद रहेगा? बिल्कुल बंद रहेंगे, सिर्फ एमरजेंसी जड़िया एम्बूलेंस वगैरह जड़िया ने दाखो बरात होएगी उन्होंने कटा, बाकी सारा रोड काम रहेगा बंद रहेगा। और बिल्कुल जिस तरह सरकार जी जो पॉलिसी केंद्र सरकार की है वो हुई ही पंजाब सरकार ये सब मिले हुए ने, ना वक्रे वक्रे आ बाकी पार्टियां के ना वक्रे वक्रे आ अपने तौर ते आए हैं। सिर्फ कहना यह पब्लिक तंग हो रही है, रेलवे ट्रैक रुक गया रुक गया लोग परेशान हो गए। देखिए अभी भी लोग असि दिल्ली बार्डर से बैठे असि इतने बैठे कि असि घरों कटे हुए हैं, इस करके ये जड़ा धरना है ये उन्ना चिर जारी रहेगा जिन्ना चिर मसला अगे तो सिर्फ बीजेपी या सेंटर सरकार के खिलाफ भी चल रहा है थोड़ा किसानों का प्रोटेस्ट, अब इस तरह लग रहा है जिस तरह कांग्रेस सरकार को भी किसान काफ़ी नाराज नजर आ रहे हैं। बीबा जी मैं तुम्हें पहले गल की आ कि इन्हों के नाम वक्रे वक्रे है, कोई कांग्रेस है कोई बीजेपी है कोई अकाली आ, इन्हें चो दसो किसानों की हद है मैं तीन अब तक किसानों का दस गया पहला अकाली अपने वो अपने आप में बड़े किसान थे उन्होंने की किया ये सारे एक थैली के चट्टे पट्टे कि कोई फर्क नहीं आ ना वक्रे वक्रे ये साडा जिहड़ा संघर्ष है ये कारपोरेट घराणियां दे सिर्फ उन्हां दी जिहड़ी आ प्रवेश वास्ते है लोगों वास्ते ये सरकार नहीं है। फिर बैठ के यानी कि उन्हां तक फिर इदां ही चलेगा हुण अपील करते हैं कि तुम वध चढ़ के आओ अगे तो वध संख्या च आओ और रात भी रुको तो कल भी इतने सवेरे जी वध संख्या च आओ। गलबात कि माहौल दे विच होई है ठीक है मतलब सरकार तो कोई असर नहीं, इना जाम हो गया रेलवे ट्रैक भी जाम हो गया हाले भी प्रशासनिक अधिकारी फ्रेंडली मीटिंग करते पे ने। बिलकुल सरकार जी घेसल वट के बैठी है, सरकार जी ये गल बिल्कुल पूंजीपतियों नाल रली हुई है, ये मिल मालकां दी गल करदे आ किसानां दी कोई गल नहीं करदे। इस वेले भी जो सानू नज़र आ रहा ये सिर्फ तो सिर्फ एक प्रशासन नूं आके राबता कायम करना, लोकल प्रशासन की ड्यूटी हुंदी है उन्होंने अपनी ड्यूटी निभाई है और इस तों इलावा कुछ नहीं। जिस तरह केंद्र सरकार अड़ी हुई है इसे तरह पंजाब सरकार भी ये साडा कोई ध्यान नहीं चाहुंदी है, कोई भी इन्हां दे कोले किसानां दे प्रति कोई हमदर्दी नहीं है। देखना चाहते हैं कि इतने किन्ना चिर बैठते हैं और असं इतने बैठे हैं, रोड भी जाम रहेगा और रेलवे ट्रैक भी।
ਪੰਜਾਬ ਪੁਲਿਸ ਵਿੱਚ ਵੱਡਾ ਫੇਰਬਦਲ ਕੀਤਾ ਗਿਆ। ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਬਦਲੇ ਗਏ ਨੇ ਤੇ ਇਹਦੇ ਵਿੱਚੋਂ 13 ਜ਼ਿਲ੍ਹਿਆਂ ਦੇ SSP ਅਤੇ 4 DSP ਟ੍ਰਾਂਸਫਰ ਕੀਤੇ ਗਏ ਨੇ। ਪੰਜਾਬ ਸਰਕਾਰ ਨੇ 41 ਪੁਲਿਸ ਅਫਸਰਾਂ ਦੀ ਬਦਲੀ ਦੇ ਆਰਡਰ ਜਾਰੀ ਕੀਤੇ ਨੇ। ਨਵੇਂ ਆਦੇਸ਼ਾਂ ਦੇ ਅਨੁਸਾਰ 3 ਕਮਿਸ਼ਨਰੇਟ ਦੇ ਕਮਿਸ਼ਨਰ ਬਦਲੇ ਗਏ ਨੇ। ਹੁਣ IPS ਨੋਨੋਹਾਲ ਸਿੰਘ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਹੋਣਗੇ, IPS ਡਾਕਟਰ ਸੁਚੈਨ ਸਿੰਘ ਜਲੰਧਰ ਦੇ ਕਮਿਸ਼ਨਰ ਹੋਣਗੇ ਅਤੇ IPS ਵਿਕਰਮਜੀਤ ਸਿੰਘ ਦੁੱਗਲ ਨੂੰ ਅੰਮ੍ਰਿਤਸਰ ਦਾ ਪੁਲਿਸ ਕਮਿਸ਼ਨਰ ਲਗਾਇਆ ਗਿਆ ਹੈ। ਹੁਣ ਨਜ਼ਰ ਮਾਰਦੇ ਹਾਂ 13 ਜ਼ਿਲ੍ਹਿਆਂ ਦੇ ਨਵੇਂ ਲਗਾਏ ਗਏ SSPs ਤੇ। ਮੋਗਾ, ਧਰਮਨ, ਨਿੰਬਲੇ, ਸੰਗਰੂਰ, ਸਵਪਨ ਸ਼ਰਮਾ, ਰੂਪਨਗਰ, ਵਿਵੇਕਸ਼ੀਲ ਸੋਨੀ, ਹੁਸ਼ਿਆਰਪੁਰ, ਅਮਨੀਤ, ਕੌਂਡਲ, ਸ੍ਰੀ ਮੁਕਤਸਰ ਸਾਹਿਬ, ਚਰਨਜੀਤ ਸਿੰਘ, ਬਰਨਾਲਾ, ਭਾਗੀਰਥ ਸਿੰਘ ਮੀਨਾ, ਲੁਧਿਆਣਾ ਦੇਹਾਤੀ, ਗੁਰਦਿਆਲ ਸਿੰਘ, SBS ਨਗਰ, ਹਰਮਨਬੀਰ ਸਿੰਘ ਗਿੱਲ, ਬਠਿੰਡਾ ਅਜੇ ਮਾਲੂਜਾ, ਬਟਾਲਾ ਅਸ਼ਵਨੀ ਕਪੂਰ, ਫਿਰੋਜ਼ਪੁਰ ਰਾਜਪਾਲ ਸਿੰਘ, ਤਰਨ ਤਾਰਨ ਉਪਿੰਦਰਜੀਤ ਸਿੰਘ ਘੁੰਮਣ, ਫਤਿਹਗੜ੍ਹ ਸਾਹਿਬ ਸੰਦੀਪ ਗੋਇਲ। ਪੰਜਾਬ ਵਿੱਚ ਕਿਸਾਨਾਂ ਦੇ ਵੱਲੋਂ ਸਿਆਸੀ ਲੀਡਰਾਂ ਦਾ ਵਿਰੋਧ ਲਗਾਤਾਰ ਜਾਰੀ ਹੈ, ਫਿਰ ਚਾਹੇ ਲੀਡਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਕਿਉਂ ਨਾ ਹੋਵੇ। ਹੁਣ ਗਿੱਦੜਬਾਹਾ ਤੋਂ ਕਾਂਗਰਸ ਦੇ ਵਿਧਾਇਕ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦਾ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਗਿਆ। ਦਰਅਸਲ ਹਲਕਾ ਗਿੱਦੜਬਾਹਾ ਦੇ ਪਿੰਡ ਕੋਠੇ ਦਸ਼ਮੇਸ਼ ਨਗਰ ਦੇ ਵਿੱਚ ਅੰਮ੍ਰਿਤਾ ਵੜਿੰਗ ਪਹੁੰਚੇ ਸਨ, ਪਰ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ ਤੇ ਸਵਾਲ ਜਵਾਬ ਕੀਤੇ ਗਏ। ਅੰਮ੍ਰਿਤਾ ਵੜਿੰਗ ਵੀ ਉੱਥੇ ਮੌਜੂਦ ਸਨ, ਉਹਨਾਂ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ, ਪਰੰਤੂ ਬਾਅਦ ਦੇ ਵਿੱਚ ਗਿੱਦੜਬਾਹਾ ਤੋਂ ਵਿਧਾਇਕ ਰਾਜਾ ਵੜਿੰਗ ਨੇ ਫੇਸਬੁੱਕ ਤੇ ਲਾਈਵ ਹੋ ਕੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਸਾਨਾਂ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਰਾਸਤੇ ਰੋਕ ਕੇ ਮਹਿਲਾਵਾਂ ਤੋਂ ਸਵਾਲ ਜਵਾਬ ਨਾ ਕੀਤੇ ਜਾਣ, ਸਗੋਂ ਸਿੱਧੇ ਵਿਧਾਇਕਾਂ ਤੇ ਲੀਡਰਾਂ ਤੋਂ ਸਵਾਲ ਪੁੱਛੇ ਜਾਣ। ਦੱਸ ਦਈਏ ਕਿ ਅੰਮ੍ਰਿਤਾ ਵੜਿੰਗ ਪਿੰਡ ਕੋਠੇ ਦਸ਼ਮੇਸ਼ ਨਗਰ ਵਿਖੇ ਹੋਈ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਤੋਂ ਬਾਅਦ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੀ ਸੀ। ਮੇਰੀ ਘਰ ਵਾਲੀ ਗਈ ਸੀ ਇੱਕ ਦੋ ਲੋਕਾਂ ਦੇ ਅਫਸੋਸ ਕਰਨ ਵਾਸਤੇ। ਇਹਨਾਂ ਮਾਰਿਆ ਸ਼ੇਰਾਂ ਨੇ ਉਹਨਾਂ ਨੂੰ ਵੀ ਘੇਰਨਾ ਸ਼ੁਰੂ ਕਰਤਾ। ਉਹ ਭਾਈ, ਅਸੀਂ ਪੰਜਾਬੀ ਹਾਂ, ਸਾਨੂੰ ਔਰਤਾਂ ਦਾ ਸਨਮਾਨ ਕਰਨਾ ਚਾਹੀਦਾ, ਹਰ ਔਰਤ ਦਾ, ਸਾਨੂੰ ਇਹ ਸਿਖਾਇਆ ਗਿਆ ਹੈ। ਤੇ ਤੁਸੀਂ ਭਾਈ ਜੀ ਕਿਹੜੀ ਕਿਸਾਨ ਯੂਨੀਅਨ ਆ ਵੀ ਜਿਹੜੀ ਮੇਰੀ ਘਰ ਵਾਲੀ ਨੂੰ ਸਵਾਲ ਪੁੱਛਦੇ ਹੋ? ਤੁਸੀਂ ਮੈਨੂੰ ਸਵਾਲ ਪੁੱਛੋ, ਤੁਹਾਡਾ ਫਰਜ਼ ਬਣਦਾ ਮੈਨੂੰ ਸਵਾਲ ਪੁੱਛਣ ਦਾ। ਸੋ ਮੇਰਾ ਤੁਹਾਨੂੰ ਜਵਾਬ ਦੇਣ ਦਾ ਵੀ ਫਰਜ਼ ਬਣਦਾ, ਔਰ ਜਿੱਥੇ ਜਿੱਥੇ ਤੁਸੀਂ ਕਿਹਾ ਮੈਨੂੰ ਵੀ ਆ ਕੇ ਮਿਲ, ਮੈਂ ਆ ਕੇ ਤੁਹਾਨੂੰ ਜਵਾਬ ਵੀ ਦਿੱਤਾ। ਪਰ ਯਾਰ ਇਹ ਗੱਲ ਚੰਗੀ ਨਹੀਂ ਗੀ, ਇਹਦੇ ਨਾਲ ਕਿਸਾਨ ਸੰਘਰਸ਼ ਨੂੰ ਢਾਹ ਲੱਗੇਗੀ ਆਉਣ ਵਾਲੇ ਸਮੇਂ 'ਚ। ਔਰ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ, ਬੜੇ ਸਤਿਕਾਰਯੋਗ ਕਿ ਉਹ ਇਹਨਾਂ ਲੋਕਾਂ ਨੂੰ ਸਮਝਾਉਣ, ਜੇ ਉਹ ਉਹਨਾਂ ਦੇ ਗਰੁੱਪ ਦੇ ਅਤੇ ਜੇ ਕੋਈ ਐਵੇਂ ਸ਼ਰਾਰਤੀ ਅਨਸਰ ਹੈ ਤਾਂ ਇਹ ਕਹਿਣ ਕਿ ਇਹ ਸ਼ਰਾਰਤੀ ਹੈ, ਬਈ ਇਹਨਾਂ ਦੇ ਖਿਲਾਫ਼ ਕੋਈ ਕਾਰਵਾਈ ਕੀਤੀ ਜਾਵੇ। ਸੋ ਦੁਬਾਰਾ ਫਿਰ ਮੈਨੂੰ ਲੱਗਦਾ ਕਿ ਅਸੀਂ ਤਾਂ ਕਿਸੇ ਦੁਸ਼ਮਣ ਦੀ ਧਰਮ ਪਤਨੀ ਵੀ ਆਉਂਦੀ ਹੋਵੇ ਜਾਂ ਉਹਨਾਂ ਦੀ ਔਰਤ ਆਉਂਦੀ ਹੋਵੇ, ਅਸੀਂ ਉਹਨਾਂ ਨੂੰ ਸਨਮਾਨ ਦਿੰਦੇ ਹਾਂ। ਅਤੇ ਆਹ ਮੈਨੂੰ ਸਮਝ ਹੀ ਨਹੀਂ ਆਈ ਕਿਹੜੀ ਕਿਸਾਨ ਯੂਨੀਅਨ ਹੈ ਜਿਹੜੀ ਕਿਸੇ ਦੀ ਘਰ ਵਾਲੀ ਨੂੰ ਵੀ ਘੇਰ ਲਏ। ਕਦੇ ਪਹਿਲਾਂ ਗੋਲਡੀ ਜੀ ਦੀ ਉੱਥੇ ਧਰਮ ਪਤਨੀ ਨੂੰ ਘੇਰਿਆ ਗਿਆ ਬਿਨਾਂ ਮਤਲਬ ਤੋਂ, ਅੱਜ ਮੇਰੀ ਘਰ ਵਾਲੀ ਨੂੰ ਪੁੱਛਣ ਲੱਗੇ ਕਿ ਸਾਨੂੰ ਸਵਾਲ ਦੱਸ ਕੇ ਜਾ, ਅਸੀਂ ਲੰਮੇ ਪੈਂਦੇ ਹਾਂ। ਕੋਈ ਗੱਲ ਤੁੱਕ ਬਣਦੀ ਹੈ ਇਹ ਗੱਲ ਯਾਰ? ਮਹਾਨਗਰ ਦੇ ਵਿੱਚ 12 ਸਾਲ ਦੀ ਇੱਕ ਬੱਚੀ ਦਾ ਉਸਦੇ ਘਰ ਦੇ ਵਿੱਚ ਹੀ ਜਬਰ ਜਨਾਹ ਕੀਤੇ ਜਾਣ ਦਾ ਸਨਸਨੀਖੇਜ ਕੇਸ ਸਾਹਮਣੇ ਆਇਆ ਹੈ। ਦੋਸ਼ ਹੈ ਕਿ ਸਾਬਕਾ ਗੁਆਂਢੀ ਨੇ ਬੱਚੀ ਦੀ ਧੌਣ ਤੇ ਦਾਤਰ ਰੱਖ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੋਸ਼ੀ ਦੀ ਪਛਾਣ ਗੋਇਲ ਕਲੋਨੀ ਦੇ 18 ਸਾਲਾ ਸਿਮਰਨਜੀਤ ਸਿੰਘ ਉਫ ਮੋਨੂ ਵਜੋਂ ਹੋਈ ਹੈ। ਇਸ ਕੇਸ ਦੇ ਵਿੱਚ ਇੱਕ ਅਣਪਛਾਤੀ ਜਨਾਨੀ ਨੂੰ ਵੀ ਸਹਿ ਦੋਸ਼ੀ ਬਣਾਇਆ ਗਿਆ ਹੈ। ਬੱਚੀ ਦਾ ਪਿਤਾ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ, ਜਦੋਂ ਕਿ ਮਾਤਾ ਘਰੇਲੂ ਔਰਤ ਹੈ। ਪ੍ਰਸ਼ਾਸਨ ਨੇ ਰੱਖੜੀ ਤੇ ਔਰਤਾਂ ਨੂੰ ਖਾਸ ਤੋਹਫਾ ਦਿੱਤਾ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਰੱਖੜੀ ਦੇ ਤਿਉਹਾਰ ਤੇ ਔਰਤਾਂ ਨੂੰ ਬੱਸਾਂ ਦੇ ਵਿੱਚ ਮੁਫਤ ਯਾਤਰਾ ਦੀ ਸਹੂਲਤ ਮੁਹੱਈਆ ਕਰਾਉਣ ਦਾ ਫੈਸਲਾ ਕੀਤਾ ਹੈ। ਕੱਲ 22 ਅਗਸਤ ਨੂੰ ਸਾਰੀਆਂ ਲੋਕਲ AC ਅਤੇ ਨੌਨ AC CTU ਬੱਸਾਂ ਵਿੱਚ ਔਰਤਾਂ ਮੁਫਤ ਸਫ਼ਰ ਕਰ ਸਕਣਗੀਆਂ। ਇਹ ਸਹੂਲਤ ਸਿਰਫ ਟ੍ਰਾਈ-ਸਿਟੀ ਵਿੱਚ ਹੀ ਮਿਲੇਗੀ। ਲੰਮੇ ਰੂਟ ਉੱਤੇ ਪਹਿਲਾਂ ਵਾਂਗ ਹੀ ਕਿਰਾਇਆ ਲੱਗੇਗਾ। ਇਸ ਸੰਬੰਧੀ ਟਰਾਂਸਪੋਰਟ ਵਿਭਾਗ ਦੇ ਡਾਇਰੈਕਟਰ ਉਮਾ ਸ਼ੰਕਰ ਗੁਪਤਾ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ।
ਸ਼੍ਰੀ ਮੁਕਤਸਰ ਸਾਹਿਬ ਦਾ ਸਰਕਾਰੀ ਹਸਪਤਾਲ ਇੱਕ ਵਾਰ ਫਿਰ ਚਰਚਾ ਦੇ ਵਿੱਚ ਸਰਕਾਰੀ ਡਾਕਟਰਾਂ ਦੇ ਵੱਲੋਂ ਲਗਾਤਾਰ ਅਸਤੀਫੇ ਦਿੱਤੇ ਜਾ ਰਹੇ ਨੇ। ਸੂਤਰਾਂ ਦੀ ਮੰਨੀ ਤਾਂ ਪੰਜਾਬ ਸਰਕਾਰ ਦੇ ਦਾਅਵਿਆਂ ਦੇ ਉਲਟ ਇਸ ਸਰਕਾਰੀ ਹਸਪਤਾਲ ਦੇ ਵਿੱਚ ਸਿਹਤ ਸੇਵਾਵਾਂ ਦਾ ਜਨਾਜ਼ਾ ਨਿਕਲਿਆ ਪਿਆ ਨਜ਼ਰ ਆ ਰਿਹਾ ਹੈ, ਕਿਉਂਕਿ ਹਸਪਤਾਲ ਦੇ ਵਿੱਚ ਲਗਾਤਾਰ ਸਰਕਾਰੀ ਡਾਕਟਰਾਂ ਦੁਆਰਾ ਸਰਕਾਰੀ ਨੌਕਰੀਆਂ ਤੋਂ ਅਸਤੀਫੇ ਦਿੱਤੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਡਾਕਟਰਾਂ ਤੇ ਸੀਨੀਅਰ ਅਧਿਕਾਰੀਆਂ ਦਾ ਜ਼ਿਆਦਾ ਦਬਾਅ ਹੋਣ ਦੇ ਕਾਰਨ ਇਹਨਾਂ ਦੇ ਵੱਲੋਂ ਅਸਤੀਫੇ ਦਿੱਤੇ ਜਾ ਰਹੇ ਨੇ। ਇਸ ਸੰਬੰਧੀ ਜਦੋਂ SMO ਸਤੀਸ਼ ਗੋਇਲ ਨਾਲ ਡਾਕਟਰਾਂ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਿਛਲੇ ਦਿਨੀ ਇੱਕ ਸਾਡੇ ਹੋਸਟਲ ਦੇ ਵਿੱਚ ਡਾਕਟਰ ਰਾਣਾ ਚਾਵਲਾ ਗਾਇਨੀ ਨੇ ਆਪਣਾ ਅਸਤੀਫਾ ਭੇਜਿਆ ਹੈ। ਇਸ ਦੇ ਨਾਲ ਹੀ ਆਈ ਸਰਜਨ ਡਾਕਟਰ ਬਲਜੀਤ ਕੌਰ ਨੇ 3 ਮਹੀਨੇ ਦਾ ਨੋਟਿਸ ਦਿੱਤਾ ਹੈ, ਜਦਕਿ ਇੱਕ ਸਰਜਨ ਡਾਕਟਰ ਅਰਸ਼ਦੀਪ ਕੌਰ ਨੇ ਆਪਣੇ ਨਿੱਜੀ ਕਾਰਨ ਦੱਸੇ ਨੇ। ਹਿਮਾਚਲ ਪ੍ਰਦੇਸ਼ ਵਿੱਚ ਕੋਰੋਨਾ ਵਾਇਰਸ ਕਾਰਨ ਸਕੂਲ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ। ਪਹਿਲਾਂ ਸਕੂਲ 21 ਅਗਸਤ ਤੱਕ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਸਨ, ਪਰ ਹੁਣ ਸਕੂਲ 28 ਅਗਸਤ ਤੱਕ ਬੰਦ ਰਹਿਣਗੇ। ਸਰਕਾਰ ਨੇ ਹੁਣ ਫਿਰ ਨਵੇਂ ਹੁਕਮ ਜਾਰੀ ਕਰ ਦਿੱਤੇ ਨੇ। 29 ਅਤੇ 30 ਨੂੰ ਸਰਕਾਰੀ ਛੁੱਟੀ ਹੋਏਗੀ, ਇਸ ਲਈ ਹੁਣ 31 ਅਗਸਤ ਨੂੰ ਸਕੂਲ ਖੁੱਲ੍ਹਣਗੇ। ਹੁਣ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਹਰਲੇ ਰਾਜਾਂ ਤੋਂ ਦਾਖਲੇ ਦੇ ਲਈ ਰਜਿਸਟ੍ਰੇਸ਼ਨ ਲਾਜ਼ਮੀ ਕਰ ਦਿੱਤੀ ਗਈ ਹੈ। ਕੋਵਿਡ ਟੀਕਾਕਰਨ ਸਰਟੀਫਿਕੇਟ ਜਾਂ ਦਾਖਲੇ ਲਈ ਨਕਾਰਾਤਮਕ ਰਿਪੋਰਟ ਤੋਂ ਇਲਾਵਾ ਆਨਲਾਈਨ ਰਜਿਸਟ੍ਰੇਸ਼ਨ ਲਈ ਇੱਕ ਸ਼ਰਤ ਲਗਾਈ ਗਈ ਹੈ। ਰਾਜ ਅਤੇ ਬਾਹਰਲੇ ਰਾਜਾਂ ਦੇ ਲਈ ਚੱਲਣ ਵਾਲੀਆਂ ਬੱਸਾਂ ਵੀ ਹੁਣ 50% ਬੈਠਣ ਦੀ ਸਮਰੱਥਾ ਦੇ ਨਾਲ ਚੱਲਣਗੀਆਂ। ਅੰਤਰਰਾਜੀ ਆਵਾਜਾਈ ਦੀ ਨਿਗਰਾਨੀ ਸਰਕਾਰ ਦੇ ਕੋਵਿਡ ਈ ਪਾਸ ਪੋਰਟਲ ਤੇ ਰਜਿਸਟ੍ਰੇਸ਼ਨ ਦੁਆਰਾ ਕੀਤੀ ਜਾ ਰਹੀ ਹੈ। ਹਾਲਾਂਕਿ ਮਾਲ ਵਾਹਨਾਂ ਦੀ ਆਵਾਜਾਈ ਤੇ ਇਹ ਸ਼ਰਤ ਲਾਗੂ ਨਹੀਂ ਹੋਏਗੀ।